ਬਾਬਾ ਜੀ ਸ਼ੁਕਰ ਆ ਸੱਚੇ ਪਾਤਸ਼ਾਹ, ਲੱਖ ਲੱਖ ਸ਼ੁਕਰ ਆ ਜਿਹੜਾ ਤੁਸੀਂ ਮੌਕਾ ਬਖਸ਼ਿਆ ਅੱਜ ਡੇਰੇ ਆਉਣ ਦਾ। 1 ਸਾਲ ਬਾਬਾ ਜੀ ਹੋ ਗਿਆ ਸੀਗਾ ਦਰਸ਼ਨ ਨੂੰ, ਅੱਜ ਪਹਿਲੀ ਵਾਰੀ ਆਇਆ ਜੀ ਔਰ ਪਹਿਲੀ ਵਾਰੀ ਨੰਬਰ ਨਿਕਲਿਆ ਆ। ਬਾਬਾ ਜੀ ਮੇਰਾ ਪਹਿਲਾ ਸਵਾਲ ਆ ਕਿ ਜਦੋਂ ਮੈਂ ਭਜਨ ਸਿਮਰਨ ਤੇ ਬਹਿੰਦਾ ਆ ਤੇ ਜਾਗ ਵੀ ਆਟੋਮੈਟਿਕ ਖੁੱਲ ਜਾਂਦੀ ਆ 3 ਵਜੇ, ਲੇਕਿਨ ਕੁਝ ਸਮੇਂ ਬਾਅਦ ਚੌਂਕੜੀ ਚੱਕ ਕੇ ਢੋਲ ਆ ਕੇ ਬਹਿਣ ਨੂੰ ਦਿਲ ਕਰਦਾ। ਤੇ ਬਾਬਾ ਜੀ ਕੀ ਠੀਕ ਆ ਆਸਨ? ਬੇਟਾ ਇੱਕ ਆਸਨ ਅਪਣਾ ਲਓ। ਜੇ ਤੁਸੀਂ ਸਮਝਦੇ ਹੋ ਕਿ ਮੇਰੇ ਤੋਂ ਐ ਸਿੱਧਾ ਨਹੀਂ ਬੈਠਿਆ ਜਾਂਦਾ ਤਾਂ ਫਿਰ ਸ਼ੁਰੂ ਤੋਂ ਹੀ ਢੋਲ ਆ ਕੇ ਬਹਿ ਜਾਓ। ਬਾਰ-ਬਾਰ ਹਿੱਲਣ ਦੇ ਨਾਲ ਫਿਰ ਗੱਲ ਨਹੀਂ ਬਣਨੀ। ਠੀਕ ਹੈ ਬਾਬਾ ਜੀ। ਬਾਕੀ ਇੱਕ ਗੱਲ ਹੋਰ ਹੈ ਜੀ, ਜਿੱਦਾਂ ਤੁਸੀਂ ਕਹਿੰਦੇ ਆ ਵੀ ਤੁਝ ਵਜੋਂ ਕੋਈ ਹੋਰ ਕੁਝ ਮੰਗਣਾ ਸਭ ਦੁੱਖਾਂ ਦੇ ਦੁੱਖ। ਬਾਬਾ ਜੀ ਮੈਨੂੰ ਤਾਂ ਸਿਰਫ ਤੁਸੀਂ ਚਾਹੀਦੇ ਆ, ਹੋਰ ਕੁਝ ਨਹੀਂ ਚਾਹੀਦਾ, ਕੋਈ ਦੁਨੀਆ ਦੀ ਚੀਜ਼ ਨਹੀਂ ਚਾਹੀਦੀ। ਬੇਟਾ ਕਰਨੀ ਵਿੱਚ ਜ਼ਾਹਿਰ ਕਰੋ, ਕਰਨੀ ਵਿੱਚ, ਲਫ਼ਜ਼ਾਂ ਦੇ ਨਾਲ ਨਹੀਂ, ਕਰਨੀ ਵਿੱਚ। ਠੀਕ ਹੈ ਬਾਬਾ ਜੀ। ਫਿਰ ਸਾਰੀ ਸੰਗਤ ਦੀ ਦਇਆ ਮੇਰੇ ਹੱਥ ਰੱਖਣੀ। ਰਾਧਾ। ਬਾਬਾ ਜੀ ਸ਼ੁਕਰ ਹੈ ਤੁਸੀਂ ਮੌਕਾ ਦਿੱਤਾ ਆਪਣੇ ਦਰਸ਼ਨਾਂ ਦਾ, ਸੱਚੇ ਪਾਤਸ਼ਾਹ ਜੀ। ਬਾਬਾ ਜੀ ਮੇਰੇ ਪਤੀ ਦੇ ਪੂਰੇ ਹੋਣ ਤੋਂ ਬਾਅਦ ਮੇਰੀ ਬੇਟੀ ਨੇ ਮੇਰੀ ਬਹੁਤ ਮਦਦ ਕੀਤੀ ਪੈਸੇ ਵੱਲੋਂ ਵੀ, ਤੇ ਕਿ ਮੈਨੂੰ ਉਹਨੂੰ ਵਾਪਸ ਕਰਨੇ ਚਾਹੀਦੇ ਆ ਜਾਂ ਮੇਰੇ ਕੋਲ ਕਰਮ ਕੱਟੇ ਜਾਣਗੇ ਜਾਂ ਕਿਸ ਤਰ੍ਹਾਂ ਕੋਈ? ਬੇਟਾ ਹੁਣ ਦੇਖੋ, ਆਪਾਂ ਬੱਚਿਆਂ ਵਾਸਤੇ ਕਰਦੇ ਆਂ, ਬੱਚੇ ਸਾਡੇ ਵਾਸਤੇ ਕਰਦੇ ਆ। ਹੁਣ ਤੁਸੀਂ ਵੀ ਕੋਈ ਚੀਜ਼ ਨਾਲ ਤਾਂ ਲੈ ਕੇ ਨਹੀਂ ਜਾਣੀ, ਬੱਚਿਆਂ ਨੂੰ ਵੀ ਦੇ ਕੇ ਜਾਣੀ ਹੈ। ਜੇ ਕਿਸੇ ਨੇ ਮਦਦ ਕੀਤੀ ਹੈ, ਜਦੋਂ ਵਕਤ ਆਵੇ ਤੁਸੀਂ ਵੀ ਜ਼ਰੂਰ ਕਰੋ ਬੇਟਾ। ਬਾਬਾ ਜੀ ਸਿਮਰਨ ਤੇ ਬੈਠਦੇ ਆ ਤੇ ਮਨ ਹੋਰ ਪਾਸੇ ਭੱਜਦਾ ਏ, ਮਤਲਬ ਟਿਕਦਾ ਨਹੀਂ ਜੇ। ਬੇਟਾ ਇਸੇ ਕਰਕੇ ਤਾਂ ਭਜਨ ਸਿਮਰਨ ਦਿੱਤਾ ਬੇਟਾ, ਕਿ ਮਨ ਨੂੰ ਟਿਕਾਈਏ। ਮਨ ਨੇ ਤਾਂ ਆਪਣੀ ਆਦਤ ਦੇ ਨਾਲ ਚੱਲਣਾ, ਤਾਂ ਜਿੰਨਾ ਚਿਰ ਤੁਸੀਂ ਨਵੀਂ ਆਦਤ ਪਾ ਕੇ ਉਹਨੂੰ ਕਾਬੂ 'ਚ ਨਹੀਂ ਕਰੋਗੇ ਤਾਂ ਮਨ ਤਾਂ ਫਿਰ ਇਹ ਖੇਲ ਖੇਲੂਗਾ ਤੁਹਾਡੇ ਨਾਲ ਬੇਟਾ। ਬਾਬਾ ਜੀ ਦਇਆ ਕਰਨਾ ਬਾਬਾ ਜੀ। ਬਾਬਾ ਜੀ ਬਹੁਤ ਬਹੁਤ ਧੰਨਵਾਦ ਦਰਸ਼ਨ ਦੇਣ ਦੇ ਲਈ, ਔਰ ਬੇਨਤੀ ਹੈ ਕਿ ਅੱਗੋਂ ਵੀ ਅੰਦਰੋਂ ਔਰ ਬਾਹਰੋਂ ਜਲਦੀ ਦਰਸ਼ਨ ਦੇਣਾ। ਬਾਬਾ ਜੀ ਮੇਰਾ ਸਵਾਲ ਇਹ ਹੈ, ਮੇਰਾ ਕੰਮ ਲਾਟਰੀ ਸੱਟੇ ਦਾ ਹੈਗਾ ਤੇ ਮੈਨੂੰ ਰਾਤ ਦੇ 12:30 ਵੱਜ ਜਾਂਦੇ ਆ। 12:30 ਵਜੇ ਮੈਂ ਭਜਨ ਸਿਮਰਨ ਤੇ ਬਹਿਣਾ ਔਰ ਸਵੇਰੇ 4 ਵਜੇ ਤੱਕ ਬਹਿਣਾ ਜੀ। ਕਿ ਮੇਰਾ ਇਹ ਕੰਮ ਠੀਕ ਹੈ ਤੇ ਮੇਰਾ ਟਾਈਮ ਵੀ ਠੀਕ ਹੈ? ਜਦੋਂ ਮਰਜ਼ੀ ਬੈਠੋ, ਕੰਮ ਠੀਕ ਹੈ ਬਾਬਾ ਜੀ? ਬੇਟੇ ਜਦੋਂ ਆਪਾਂ ਉੱਤੇ ਜਾਵਾਂਗੇ ਆਪਣੀ ਸੋਚ ਹੋਊਗੀ ਕਿ ਲੋਟਰੀ ਖੁੱਲੇ ਕਿ ਜਾਂ ਸਾਨੂੰ ਉਹਦੀ ਦਇਆ ਚਾਹੀਦੀ ਹੈ। ਦਇਆ ਹੀ ਚਾਹੀਦੀ ਜੀ। ਹੈ ਦਇਆ ਚਾਹੀਦੀ ਜੀ। ਤਾਂ ਫਿਰ ਬੇਟਾ ਮੈਂ ਨਹੀਂ ਕਿਸੇ ਦੇ ਪੇਟ ਤੇ ਲੱਤ ਮਾਰਨਾ ਚਾਹੁੰਦਾ, ਮਗਰ ਕਈ ਚੀਜ਼ਾਂ ਬੇਟਾ, ਹੁਣ ਸੱਟਾ ਬਾਜ਼ਾਰ ਇਹੋ ਜਿਹੀਆਂ ਚੀਜ਼ਾਂ ਨੂੰ ਤਾਂ ਨਹੀਂ ਨਾ ਆਪਾਂ ਨੂੰ ਕਰਨਾ ਚਾਹੀਦਾ ਬੇਟਾ। ਸੋ ਕੋਸ਼ਿਸ਼ ਕਰੋ ਕਿ ਆਪਾਂ ਕੋਈ ਹੋਰ ਕੰਮ ਕਾਜ ਲੱਭੀਏ ਬੇਟਾ। ਠੀਕ। ਹਾਂ ਬਾਬਾ ਜੀ ਆਪਦਾ ਬਹੁਤ ਸ਼ੁਕਰ, ਅੱਜ ਤੁਸੀਂ ਮੈਨੂੰ ਮੌਕਾ ਦਿੱਤਾ ਇੱਥੇ ਖੜੇ ਹੋਣ ਦਾ ਆਪਣੇ ਸਾਹਮਣੇ। ਬਾਬਾ ਜੀ ਮੇਰਾ ਸਵਾਲ ਇਹ ਹੈ ਕਿ ਮੈਂ ਮਰਚੈਂਟ ਨੇਵੀ 'ਚ ਜੌਬ ਕਰਦਾ, ਉੱਥੇ ਸਾਡਾ ਇੱਕ ਹੀ ਕਿਚਨ ਦੇ ਵਿੱਚ ਖਾਣਾ ਬਣਦਾ ਹੈ ਤੇ ਉਹ ਜਿਹੜਾ ਕੁੱਕ ਆ ਉਹ ਦੋਨੋਂ ਹੀ ਟੇਸਟ ਕਰਦਾ ਹੈ, ਤੇ ਉਹਦੇ ਨਾਲ ਕੋਈ ਮੇਰਾ ਕਰਮ ਬਣਦਾ ਹੋਏਗਾ? ਮੋਸਟਲੀ ਤਾਂ ਮੈਂ ਅਵੋਇਡ ਕਰਦਾ ਕਿ ਕਿਸੇ ਚੀਜ਼ ਨੂੰ ਨਾ ਟੱਚ ਕੀਤਾ ਜਾਏ। ਬੇਟਾ ਉਹ ਟੇਸਟ ਕਰਦਾ, ਤੁਸੀਂ ਨਾ ਕਰੋ, ਪਰ ਜੋ ਮਰਜ਼ੀ ਕਰੇ। ਹਾਂ ਪਰ ਫਿਰ ਵੀ ਨਾ ਚਾਹੁੰਦੇ ਹੋਏ ਵੀ ਉੱਥੇ ਥੋੜਾ ਬਹੁਤ ਮਿਕਸ ਹੋ ਜਾਂਦਾ ਹੈ। ਨਹੀਂ ਬੇਟਾ, ਤੁਸੀਂ ਇਤਿਆਦ ਵਰਤੋ, ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੋ, ਉਹਦੇ ਅੱਗੇ ਬੇਨਤੀ ਕਰੋ। ਨਹੀਂ ਬਾਬਾ ਜੀ ਮੈਂ ਤਾਂ ਬਹੁਤ ਸਾਰੀ ਬੇਨਤੀ ਕਰਨਾ ਕਿ ਮੈਨੂੰ 2 ਦਿਨ ਦਾ ਪੁਰਾਣਾ ਵੀ ਚੱਲੂਗਾ ਖਾਣਾ। ਹਾਂ ਠੀਕ ਹੈ। ਹਾਂ ਬਾਕੀ ਆਪਾਂ ਇਤਿਆਦ ਵਰਤੀਏ ਬੇਟਾ, ਬਾਕੀ ਹੁਣ ਜੋ ਮਾਲਕ ਦੀ ਮੌਜ। ਠੀਕ। ਹਾਂ ਬਾਬਾ ਜੀ ਮੇਰਾ ਦੂਸਰਾ ਕੁਐਸਚਨ ਇਹ ਹੈ ਕਿ ਮੈਂ ਉੱਥੇ ਸਿਮਰਨ ਤੇ ਬੈਠਦਾ ਪਰ ਮੈਂ ਧੁਨ ਤੇ ਨਹੀਂ ਬੈਠਦਾ। ਕਿ ਮੈਂ ਅਗਰ ਧੁਨ ਤੇ ਬੈਠਾ ਤੇ ਮੈਨੂੰ ਸ਼ਾਇਦ ਥੱਲੋਂ ਫੋਨ ਆ ਸਕਦਾ, ਕਿਉਂਕਿ ਮੇਰਾ ਉੱਥੇ ਸਾਊਂਡ ਕਾਫੀ ਆਉਂਦੀ ਹੈ ਸ਼ਿਪ ਦੇ ਉੱਪਰ, ਹਾਂ ਤੇ ਮੈਂ ਸਿਮਰਨ ਹੀ ਜ਼ਿਆਦਾ ਕਰਦਾ ਹਾਂ। ਨਹੀਂ ਬੇਟਾ, ਧੁਨ ਤੇ ਵੀ ਬੈਠੋ, ਜਦੋਂ ਮਨ ਲੱਗੂਗਾ ਤਾਂ ਫਿਰ ਤਾਂ ਫਰਕ ਹੀ ਨਹੀਂ ਪੈਣਾ। ਜੇ ਫੋਨ ਆਊਗਾ ਤਾਂ ਪਤਾ ਲੱਗ ਜੂਗਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਗੀ। ਬਸ ਐ ਥੋੜਾ ਮਨ ਚ ਕਿ ਮੈਨੂੰ ਥੱਲੋਂ ਫੋਨ ਆਉਂਦਾ ਹੋਏ, ਮੈਂ ਧੁਨ ਤੇ ਬੈਠਾ ਹੋਵਾਂ ਤਾਂ ਮੈਨੂੰ ਪਤਾ ਹੀ ਨਾ ਚੱਲੇ। ਉਹਨਾਂ ਬਥੇਰਾ ਪਤਾ ਲੱਗ ਚੁੱਕਾ, ਇੰਨਾ ਹਾਲੇ ਧੁਨ ਸਾਡੀ ਉੱਚੀ ਨਹੀਂ ਹੋਈ ਕਿ ਸਾਨੂੰ ਟੈਲੀਫੋਨ ਦੀ ਘੰਟੀ ਨਾ ਸੁਣੇ। ਹਾਂ ਠੀਕ ਹੈ ਬਾਬਾ ਜੀ। ਜਦੋਂ ਤੁਸੀਂ ਘਰੇ ਆਉਂਦੇ ਹੋ, ਬੀਵੀ ਦੀ ਆਵਾਜ਼ ਸੁਣਦੀ ਹੈ? ਹਾਂਜੀ ਹਾਂਜੀ। ਉਹ ਬਟ ਟੈਲੀਫੋਨ ਦੀ ਘੰਟੀ ਵੀ ਸੁਣੇਗੀ। ਬੀਵੀ ਤੇ ਬਿਠਾ ਦਿੰਦੇ ਆ, ਮੈਂ ਕਿਹਾ ਧੁਨ ਤੇ ਵੀ ਇਕੱਲੇ ਸਿਮਰਨ ਹੀ ਨਾ ਕਰਿਆ ਕਰ ਭਾਈ, ਧੁਨ ਤੇ ਵੀ ਬੈਠ। ਬਾਬਾ ਜੀ ਦਇਆ ਮਿਹਰ ਕਰਿਓ ਸੰਗਤ ਤੇ ਵੀ, ਮੇਰੇ ਤੇ ਵੀ, ਸਾਰੇ ਪਰਿਵਾਰ ਤੇ। ਉਹ ਤੁਸੀਂ ਮੇਰੇ ਤੇ ਦਇਆ ਮਿਹਰ ਕਰੋ। ਠੀਕ ਹੈ ਜੀ। ਹਾਂ ਰਾਧੇ। ਬਾਬਾ ਜੀ ਮੇਰਾ ਕੋਈ ਸਵਾਲ ਨਹੀਂ,
ਬਸ ਆਪ ਭਜਨ ਸਿਮਰਨ ਕਰਨ ਦੀ ਤਾਕਤ ਦਿਓ ਤੇ ਆਪਣੀ ਦਇਆ ਮਿਹਰ ਬਣਾਓ। ਬੇਟਾ ਆਪਾਂ ਉਸੇ ਗੱਲ ਤੇ ਆ ਜਾਂਦੇ ਹਾਂ ਕਿ ਜੀ ਤੁਸੀਂ ਦਇਆ ਕਰੋ, ਤੁਸੀਂ ਤਾਕਤ ਦਿਓ। ਮਾਲਿਕ ਨੇ ਜੋ ਦੇਣਾ ਸੀ ਬੇਟਾ ਜਦੋਂ ਜਨਮ ਲਿੱਤਾ ਹੈ ਨਾ ਉਦੋਂ ਸਾਰਾ ਕੁਝ ਦਿੱਤਾ। ਹੁਣ ਸਾਡੇ ਕਦਰ ਦੀ ਗੱਲ ਹੈ, ਨਿਭਾਉਣ ਦੀ ਗੱਲ ਹੈ। ਇਹ ਨਾ ਸੋਚੋ ਕਿ ਜੇ ਅਸੀਂ ਮੰਗਾਂਗੇ ਨਹੀਂ ਤਾਂ ਸਾਨੂੰ ਕੋਈ ਘੱਟ ਪੈ ਜਾਊਗਾ। ਮਾਲਿਕ ਨੇ ਦੇਤਾ, ਹੁਣ ਤੁਸੀਂ ਉਹਨੂੰ ਨਿਭਾਓ। ਤੁਸੀਂ ਨਿਭਾਓਗੇ, ਕਦਰ ਕਰੋਗੇ, ਆਪਣੇ ਆਪ ਸਾਰਾ ਕਾਰਜ ਹੋ ਜਾਊਗਾ। ਹੁਣ ਅਸੀਂ ਬੇਟਾ ਮੰਗਤੇ ਬਣ ਗਏ ਆਪਾਂ। ਹਰੇਕ ਚੀਜ਼ ਆਪਾਂ ਸੋਚਦੇ ਹਾਂ ਮੰਗ ਕੇ ਮੰਗ ਕੇ ਮੰਗ ਕੇ। ਆਪਾਂ ਖੁਦ ਮੁਖਤਿਆਰ ਹੋਣਾ ਕਿ ਆਪਣੇ ਆਪ ਨੂੰ ਮੰਗਤੇ ਦਾ ਦਰਜਾ ਦੇਣਾ ਬੇਟਾ। ਖੁਦ ਤੋਂ ਨਾ ਤਾਂ ਫਿਰ ਬੇਟਾ ਆਪਾਂ ਕਾਹਨੂੰ ਮੰਗਦੇ ਹਾਂ? ਆਪਾਂ ਕਹੀਏ ਸਿਰ ਉੱਚਾ ਕਰਕੇ ਕਹੀਏ ਜੀ ਅਸੀਂ ਕਰਾਂਗੇ। ਬਾਬਾ ਜੀ ਮੈਂ ਕੋਸ਼ਿਸ਼ ਬਹੁਤ ਕਰਦੀ ਆ ਪਰ ਮਨ ਨਹੀਂ ਲੱਗਦਾ। ਬੇਟਾ ਆਦਤ ਪਾਓ। ਜੇ ਆਦਤ ਪਾਵਾਂਗੇ ਮਨ ਵੀ ਲੱਗੂਗਾ। ਮਨ ਨੂੰ ਬਾਗੀ ਵੀ ਅਸੀਂ ਕੀਤਾ ਤਾਂ ਕਾਬੂ भी ਆਪਾਂ ही करना बेटा। ठीक। बाबा जी मौका देने के लिए बहुत बहुत धन्यवाद। बाबा जी पहले तो माफ करना आपका कहना मोड़ने के लिए। एक बार आपने क्वेश्चन आंसर में फरमाया था कि अगर कोई शिष्य अपने गुरु से सवाल करे तो उसे अपने गुरु पे पूर्ण भरोसा नहीं है। नहीं बेटा देखो, किसी ने कोई मेरे से कुछ पूछा होगा, उसमें मैंने जवाब दिया, मगर ये मौका दिया तो इसीलिए ही है, खुशी से पूछिए। बाबा जी मेरा पहला सवाल है, क्या मरने के बाद इंसान को अपने पिछला जन्म याद रहता है? नहीं। तो बाबा जी हमारे परिवार में कई सत्संगी हैं, वो फरमाते हैं कि मुझे सपने में या नींद में कोई वो फलाना बंदा दिखा, फलाना दिखा। तो वो क्या सच बोलते हैं कि झूठ बोलते हैं? सच बोलते हैं। तो वो क्या आत्मा सच्ची में आती है उनसे बात करने? नहीं बेटा, जो प्रभाव पड़े हुए हैं ना, वो प्रभाव मन उनको आपके सामने प्रोजेक्ट करता है। ठीक है। अब जब हमारी मौत होती है, ये आपने क्या किया, ये वो, उसका जो प्रभाव है वो साथ में जाएगा, वो चीजें नहीं साथ में जाएंगी। अगर अच्छा प्रभाव है, अच्छी अवस्था, बुरा प्रभाव है, बुरी अवस्था, और उनका हिसाब किताब देना पड़ेगा। ये मन है हमारा जो अलग अलग चीजों को जोड़ के बैठ जाता है और सपने में वही चीजें सामने आती हैं, मगर वो सिर्फ आपको जताने के लिए है कि वो अच्छी चीज है या बुरा प्रभाव है, मतलब नहीं है उसका कुछ। जिस तरह बाबा जी मेरे पिताजी की अचानक डेथ हो गई थी, तो अभी भी मैं उनको याद करूं तो मेरे सपने में वो डेली आते हैं और मुझे एहसास होता है कि उनकी डेथ हो चुकी है, मेरे से मिलने आए जी। तो वो क्या मन का प्रेम है? नहीं, ऐसी कोई बात नहीं है बेटा। आपके देखो, मन ने उस चीज को जोड़ा हुआ है आपके साथ, वो आपका जो प्यार है वो उस चीज को पकड़ के बैठा है। बाबा जी मेरा दूसरा क्वेश्चन ये है कि आजकल लोगों की लाइफ में डिप्रेशन या फ्रस्ट्रेशन बहुत बढ़ती जा रही है। हम किसी चीज़ के लिए मेहनत करें, चाहे कोई भी एम हो, किसी भी फील्ड में हो, अगर वो हमें ना मिले तो हम डिप्रेस होकर बैठ जाते हैं। इसके लिए क्यों? बाबा जी वो उसका दुख मनाने के लिए शायद हमने मेहनत की या हमारी मेहनत में कमी कोई है जो यहाँ बैठ के कह सके कि जो उसने जिंदगी में चाहा है 100% मिला है? बाबा जी उस एम के कारण कई बार हम अपनी जैसे सेवा से दूर होते हैं या भजन सिमरन नहीं कर पाते या नामदान लेट करने में होते हैं, तो हम उस चीज़ को या रिजेक्शन को या कैसे हैंडल करें? बेटा 100% जिंदगी में सब कुछ नहीं मिलेगा, पहले तो इस चीज को समझ लो। आप थोड़े से आप यहाँ बैठे हैं, हर एक की अपनी मर्जी है, क्या सबकी मर्जी पूरी हो सकती है? तो फिर बेटा ये सब हमने अपने आपको अपनी चाहत के साथ जोड़ा हुआ है। अब मन तो बहुत कुछ चाहेगा, अब 100% क्या वो पूरा हो सकता है? और अगर मैं ये कहूँ कि ये नहीं पूरा हो रहा तो मैं तो सिर पकड़ के बैठ जाऊं तो गलती किसकी है? वो तो मेरी चाहत की है ना। बाबा जी भजन सिमरन में ध्यान कैसे उस चीज से डाइवर्ट करें अपना? नहीं बेटा, भजन सिमरन करेंगे तो अपने आप दायरा खोलेगा और हमें एहसास होगा कि जो मालिक ने लिखा है वो बेहतर है, जो हम चाहते हैं पता नहीं हमारे लिए बेहतर है कि नहीं है। बाबा जी सेवा फिर से बख्शना पहले मैं करता था, बस किसी कारण छूट गई। बाबा जी
ਅਸੀਂ ਬਚਪਨ ਤੋਂ ਹੀ ਆਪਣੇ ਬਜ਼ੁਰਗਾਂ ਤੋਂ, ਆਪਣੇ ਮਾਂ-ਬਾਪ ਤੋਂ ਸਭ ਤੋਂ ਪਹਿਲਾਂ ਕੁਝ ਸਿੱਖਦੇ ਹਾਂ, ਅਤੇ ਜਦੋਂ ਅਸੀਂ ਵੱਡੇ ਹੁੰਦੇ ਹਾਂ ਉਹਨਾਂ ਦੀ ਸੇਵਾ ਕਰਨਾ ਸਾਡਾ ਫਰਜ਼ ਹੈ। ਅਤੇ ਫਿਜ਼ੀਕਲ ਫਾਰਮ 'ਚ ਤੁਸੀਂ ਅਕਸਰ ਕਹਿੰਦੇ ਹੋ ਸਤਸੰਗ 'ਚ ਆਪਣੇ ਮਾਂ-ਬਾਪ ਦੀ ਸੇਵਾ ਕਰਨੀ ਸਭ ਤੋਂ ਵੱਡੀ ਸੇਵਾ ਹੈ। ਅਤੇ ਬਟ ਬਾਬਾ ਜੀ ਕਦੀ ਕਦੀ ਲਾਈਫ 'ਚ ਹੁੰਦਾ ਹੈ ਕਿ ਅਸੀਂ ਦੇਖਦੇ ਹਾਂ ਕਿ ਸਾਡੇ ਪੇਰੈਂਟਸ ਨੇ, ਚਾਹੇ ਸਾਡੇ ਵੱਡੇ ਬਜ਼ੁਰਗ ਨੇ, ਉਹ ਕੁਝ ਗਲਤ ਕਰ ਰਹੇ ਨੇ, ਚਾਹੇ ਉਹ ਕੋਈ ਗਲਤ ਡਿਸੀਜ਼ਨ ਲੈ ਰਹੇ ਨੇ ਜਿਨ੍ਹਾਂ ਨੂੰ ਤੁਸੀਂ ਜਿਨ੍ਹਾਂ ਚੀਜ਼ਾਂ ਨੂੰ ਮਨਾ ਕਰਦੇ ਹੋ, ਪਹਿਲਾਂ ਚਾਹੇ ਗੁਰੂਆਂ ਨੇ ਮਨਾ ਕੀਤਾ ਹੈ, ਚਾਹੇ ਉਹ ਜਿੱਦਾਂ ਕਾਸਟਿਜ਼ਮ 'ਚ ਬਿਲੀਵ ਕਰਨਾ ਹੈ, ਜਾਤ ਪਾਤ 'ਚ ਪੈਣਾ ਜਾਂ ਹੋਰ ਵਹਿਮਾਂ ਭਰਮਾਂ 'ਚ ਪੈਣਾ, ਤਾਂ ਉਸ ਮੌਕੇ 'ਤੇ ਸਾਨੂੰ ਉਹਨਾਂ ਨੂੰ ਰੋਕਣਾ ਚਾਹੀਦਾ ਹੈ। ਅਤੇ ਕਿਸ ਤਰ੍ਹਾਂ ਜੇ ਰੋਕੀਏ ਤਾਂ ਕਿਸ ਤਰ੍ਹਾਂ ਰੋਕੀਏ? ਬੇਟਾ ਦੇਖੋ, ਉਹ ਸਾਡੇ ਬਜ਼ੁਰਗ ਹੈ, ਅਸੀਂ ਉਹਨਾਂ ਦੇ ਬਜ਼ੁਰਗ ਨਹੀਂ ਗਏ। ਹਾਂਜੀ, ਠੀਕ ਹੈ ਨਾ। ਤੁਸੀਂ ਆਪਣੀ ਕਰਨੀ ਦਾ ਹਿਸਾਬ ਕਿਤਾਬ ਦੇਣਾ, ਕਿਸੇ ਹੋਰ ਦੀ ਕਰਨੀ ਦਾ ਹਿਸਾਬ ਕਿਤਾਬ ਨਹੀਂ ਦੇਣਾ। ਕੀ ਮਜਬੂਰੀ ਹੈ, ਕਿਉਂ ਇਸ ਤਰ੍ਹਾਂ ਕਰ ਰਹੇ ਹੈ, ਕਿਉਂ ਆਦਤ ਪਈ ਵੀ ਹੈ ਕਿ ਇਹਨਾਂ ਚੀਜ਼ਾਂ 'ਚੋਂ ਨਿਕਲ ਨਹੀਂ ਸਕਦੇ, ਉਹ ਉਹਨਾਂ ਦੀਆਂ ਕਮੀਆਂ, ਉਹਨਾਂ ਦੀਆਂ ਮਜਬੂਰੀਆਂ। ਤੁਸੀਂ ਸਿੱਖੋ ਔਰ ਤੁਸੀਂ ਆਪਣੇ ਆਪ ਨੂੰ ਬਚਾਓ। ਬਟ ਬਾਬਾ ਜੀ ਕਦੀ ਕਦੀ ਫਿਰ ਕਹਿਣ ਆਪਾਂ ਨੇ ਤੁਹਾਨੂੰ ਨਹੀਂ ਪਤਾ, ਤੁਸੀਂ ਵੀ ਇਸੇ ਤਰ੍ਹਾਂ ਥੋੜ੍ਹਾ ਫੋਲੋ ਕਰੋ, ਸੋ ਉਸ ਸਿਚੁਏਸ਼ਨ 'ਚ ਫਿਰ ਆਪਾਂ ਕੀ ਕਰੀਏ? ਨਹੀਂ, ਤੁਸੀਂ ਕਹੋ ਕਿ ਜੀ ਸਰਸੰਗ 'ਚ ਇਹ ਕਿਹਾ ਜਾਂਦਾ, ਮੈਂ ਤਾਂ ਉਸੇ ਤਰ੍ਹਾਂ ਚੱਲਣਾ ਹੈਗਾ। ਠੀਕ। ਅਤੇ ਬਾਬਾ ਜੀ ਇੱਕ ਹੈ ਜਿੱਦਾਂ ਜਿਸ ਤਰ੍ਹਾਂ ਮੈਂ ਜੋਬ ਕਰ ਰਿਹਾ ਐਜ਼ ਅ ਟੀਚਰ ਹੈ ਕਾਲਜ 'ਚ, ਸੋ ਕਾਲਜ ਵਿੱਚ ਕਈ ਵੇਲੇ ਸਾਡੇ ਜੋ ਸੀਨੀਅਰਸ ਹੁੰਦੇ ਨੇ ਉਹ ਸਾਨੂੰ ਐਡਮਿਸ਼ਨ ਦੇ ਟਾਈਮ 'ਤੇ ਸਪੈਸ਼ਲੀ ਕਹਿ ਦਿੰਦੇ ਨੇ ਕਿ ਬੱਚਿਆਂ ਨੂੰ ਐਡਮਿਸ਼ਨ ਪਾਉਣ ਲਈ ਚਾਹੇ ਕੁਛ ਤੁਸੀਂ ਝੂਠ ਬੋਲ ਦਿਓ, ਕੋਈ ਗੱਲ ਬੋਲ ਦਿਓ, ਬਟ ਮੇਰਾ ਦਿਲ ਨਹੀਂ ਕਰਦਾ ਇਸ ਤਰ੍ਹਾਂ ਬੋਲਣਾ, ਕਿਉਂਕਿ ਐਜ਼ ਅ ਟੀਚਰ ਬੱਚਿਆਂ ਨੇ ਕੱਲ੍ਹ ਮੇਰੇ ਤੋਂ ਸਿੱਖਣਾ ਹੈ, ਸਪੈਸ਼ਲੀ ਕਿਉਂਕਿ ਮੈਂ ਇੱਕ ਜਰਨਲਿਜ਼ਮ ਦਾ ਟੀਚਰ ਹਾਂ ਅਤੇ ਜਰਨਲਿਜ਼ਮ 'ਚ ਸੱਚ ਬੋਲਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਫਿਰ ਉਹ ਮੈਂ ਠੀਕ ਕਰਦਾ ਨਾ ਕਿ ਮੈਂ ਝੂਠ ਜੇ ਨਹੀਂ ਬੋਲਦਾ ਬੱਚਿਆਂ ਨੂੰ। ਨਹੀਂ ਬੇਟਾ, ਆਪਾਂ ਨਹੀਂ, ਦੇਖੋ ਜੋ ਆਪਾਂ ਕਰਾਂਗੇ ਨਾ ਉਹਦਾ ਕਰਮ ਸਾਡੇ ਤੇ ਪਊਗਾ। ਹਾਂਜੀ, ਤੁਸੀਂ ਨਾ ਕਰੋ। ਠੀਕ। ਆਪਾਂ ਕਿਸੇ ਦੇ ਉੱਤੇ ਉਂਗਲੀ ਨਹੀਂ ਉਠਾਣੀ, ਆਪਾਂ ਦੂਜਿਆਂ ਨੂੰ ਮੱਤ ਨਹੀਂ ਦੇਣੀ, ਠੀਕ ਹੈ ਨਾ, ਪਰ ਆਪਾਂ ਨਹੀਂ ਕਰਨਾ। ਠੀਕ। ਤੇ ਬਾਬਾ ਜੀ ਅੱਗੇ ਲਾਈਫ 'ਚ ਸੁੱਖ ਦੁੱਖ ਸਹਿਣ ਦੇ ਔਰ ਜੋ ਵੀ ਆਉਣੇ ਉਹਨਾਂ ਨੂੰ ਹਿੰਮਤ ਦੇਣਾ ਅਤੇ ਭਜਨ ਸਿਮਰਨ ਕਰਨਾ। ਬਾਬਾ ਜੀ ਤੁਹਾਡੀ ਅਪਾਰ ਕਿਰਪਾ ਦੇ ਨਾਲ ਮੈਂ ਖੁਸ਼ ਹਾਂ। 21 ਸਾਲਾਂ ਦੀ ਉਮਰ 'ਚ ਤੁਸੀਂ ਆਪਣੇ ਪੈਰਾਂ 'ਤੇ ਖੜਾ ਕਰਤਾ। ਪਿਛਲੇ 1.5 ਸਾਲਾਂ 'ਚ ਤੁਹਾਡੀ ਦਇਆ ਦੇ ਨਾਲ ਆਪਣੇ ਫਾਈਨੈਂਸਿਸ 'ਤੇ ਪੂਰੀ ਦੁਨੀਆ ਘੁਮਾਤੀ। ਇਸ ਵਕਤ ਮੈਂ ਆਪਣੇ ਮੰਮੀ ਡੈਡੀ ਨੂੰ ਦੁਨੀਆ ਦੀ ਕੋਈ ਵੀ ਸੁੱਖ ਸਹੂਲਤ ਦੇਣ ਦੇ ਕਾਬਿਲ ਹਾਂ। ਬਾਬਾ ਜੀ ਹੁਣ 21 ਸਾਲ ਹੋ ਗਏ, ਜ਼ਿੰਦਗੀ ਦਾ ਬਚਪਨਾ ਚਲਾ ਗਿਆ। ਅਪ੍ਰੈਲ ਵਿੱਚ ਨਾਮਦਾਨ ਵਾਸਤੇ ਐਲੀਜੀਬਲ ਹੋ ਜਾਣਾ, ਕਿਵੇਂ ਤਿਆਰੀ ਕਰਾਂ? ਬੇਟਾ ਹਰੇਕ ਨੂੰ ਨਾ ਇੱਕ ਕੰਫਰਟ ਲੈਵਲ ਹੁੰਦਾ ਬੇਟਾ। ਜਦੋਂ ਕੰਫਰਟ ਲੈਵਲ ਕਿਸੇ ਚੀਜ਼ ਦਾ ਹੋਵਾ ਫਿਰ ਉਹ ਨਿਭਾਉਣਾ ਆਸਾਨ ਹੋ ਜਾਂਦਾ ਹੈ। ਹੁਣ ਦੇਖੋ, ਆਪਾਂ ਸਾਰੇ ਜਾਣੇ ਕੋਈ ਕਿਸੇ ਧਰਮ 'ਚ ਪੈਦਾ ਹੋਇਆ, ਕੋਈ ਕਿਸੇ ਧਰਮ 'ਚ ਪੈਦਾ ਹੋਇਆ, ਤਾਂ ਆਪਾਂ ਜਦੋਂ ਵੀ ਕਦਮ ਚੁੱਕਾਂਗੇ ਉਹ ਜਿਹੜੇ ਪ੍ਰਭਾਵ ਉਸ ਧਰਮ ਦੇ ਹੈ ਉਹ ਸਾਡੇ ਉੱਤੇ ਪਏ ਹੋਏ ਆ, ਆਪਾਂ ਉਸ ਹਿਸਾਬ ਦੇ ਨਾਲ ਚੱਲਾਂਗੇ ਨਾ ਬੇਟਾ। ਸੋ ਉਹ ਨੀਂਹ ਬਣਾਉਣ ਦੀ ਲੋੜ ਹੈ। ਜੇ ਨੀਂਹ ਚੰਗੀ ਹੋਵੇ ਨਾ, ਨਿਭਾਉਣਾ ਸੌਖਾ ਹੋ ਜਾਂਦਾ ਹੈ। ਸੋ ਇਸ ਕਰਕੇ ਸਤਸੰਗ ਸੁਣੋ, ਕਿਤਾਬਾਂ ਪੜ੍ਹੋ, ਉਹ ਕੰਫਰਟ ਲੈਵਲ ਹੋ ਜਾਏ। ਔਰ ਜੇ ਕੰਫਰਟ ਲੈਵਲ ਹੋਊਗਾ ਨਾ ਬੇਟਾ, ਫਿਰ ਕਰਨਾ ਆਸਾਨ ਹੋ ਜਾਊਗਾ। ਬਾਬਾ ਜੀ ਸੈਕਿੰਡ ਕੁਐਸਚਨ, ਜਿੰਨਾ ਜ਼ਿਆਦਾ ਡੀਪਲੀ ਫਿਜ਼ਿਕਸ ਪੜ੍ਹਦੇ हैं उन्ना ज़्यादा सिमिलैरिटीज़ दिखती हैं परमार्थ और फिजिक्स ਵਿੱਚ। जिन्ना सूक्ष्म ਜਾਂਦੇ हैं ਉੱਥੇ ਸਾਰੀ ਚੀਜ਼ਾਂ ਵੇਵਸ ਬਣ ਜਾਂਦੀਆਂ, ਧੁਨ ਬਣ ਜਾਂਦੀਆਂ। ਜਿੰਨਾ ਬਾਹਰ ਬੜੇ ਪੱਧਰ 'ਤੇ ਜਾਂਦੇ हैं ਲੱਖ ਆਗਾਸਾਂ ਆਗਾਸ, ਉਹ ਗੁਰਬਾਣੀ ਆਲਰੇਡੀ ਕਹਿੰਦੀ ਹੈ। ਤਾਂ ਕਿਆ ਬਾਬਾ ਜੀ ਇਹ ਸਿਮਿਲੈਰਿਟੀ ਦੇ ਥਾਟ ਪ੍ਰੋਸੈਸ ਨੂੰ ਵਾਂਗ ਸੋਚਣਾ ਠੀਕ ਹੈ ਕਿ ਜਿੱਥੇ ਪਰਮਾਰਥ ਔਰ ਸਾਇੰਸ ਨੂੰ, ਜੇ ਸਾਇੰਸ ਵਿੱਚ ਅੱਗੇ ਵਧਣਾ ਹੈ ਤਾਂ ਪਰਮਾਰਥ ਨੂੰ ਵੀ ਬੈਕਡ੍ਰੌਪ ਵਿੱਚ ਰੱਖਣਾ ਚਾਹੀਦਾ? ਬੇਟਾ ਹਰ ਇੱਕ ਚੀਜ਼ ਦਾ ਜਵਾਬ ਹੈਗਾ। ਆਪਾਂ ਕਹਿ ਦਿੰਦੇ ਆ ਇਹ ਵੀ ਤਾਂ ਸਾਇੰਸ ਹੀ ਹੈ ਬੇਟਾ। ਦੇਖੋ, ਜਿੰਨਾ ਚਿਰ ਕਿਸੇ ਚੀਜ਼ ਨੂੰ ਲੌਜੀਕਲੀ ਨਹੀਂ ਲੈ ਕੇ ਜਾਓਗੇ ਤਾਂ ਫਿਰ ਵਿਸ਼ਵਾਸ ਕਿਵੇਂ ਹੋਊਗਾ ਬੇਟਾ? ਹਾਂਜੀ। ਜਿੰਨਾ ਚਿਰ ਰੀਜ਼ਨਿੰਗ ਨਹੀਂ ਹੋਈ, ਜੇ ਮਾਲਿਕ ਨੇ ਵਿਵੇਕ ਦੀ ਤਾਕਤ ਦਿੱਤੀ ਹੈ, ਵਿਵੇਕ ਦਾ ਮਤਲਬ ਹੀ ਹੈ ਕਿ ਸੈਂਸ ਆਫ ਡਿਸਕ੍ਰਿਮੀਨੇਸ਼ਨ ਹੋਵੇ ਔਰ ਲੌਜੀਕਲੀ ਚੱਲੀਏ, ਨਹੀਂ ਤਾਂ ਫਿਰ ਤਾਂ ਜਾਨਵਰ ਬਣਾ ਦਿੰਦਾ। ਹਾਂਜੀ। ਸੋ ਇਸ ਕਰਕੇ ਬੇਟਾ ਸਾਇੰਸ ਐਂਡ ਸਪਿਰਿਚੁਅਲਿਟੀ ਹੈਵ ਟੂ ਗੋ ਟੂਗੇਦਰ। ਯੂ ਕਾਂਟ ਆਈਸੋਲੇਟ them। ਬਿਲਕੁਲ। ਆਪਾਂ ਕਿਉਂਕਿ ਸਾਡਾ ਦਾਇਰਾ ਛੋਟਾ ਹੈ, ਅਸੀਂ ਸਮਝ ਨਹੀਂ ਸਕਦੇ, ਇਸ ਕਰਕੇ ਅਸੀਂ ਸੋਚਦੇ ਹਾਂ ਕਿ ਬਈ ਇੱਥੇ ਅੰਧ ਵਿਸ਼ਵਾਸ ਦੇ ਨਾਲ ਹੋ ਜਾਊਗਾ। ਅੰਧ ਵਿਸ਼ਵਾਸ ਦੇ ਨਾਲ ਕੁਝ ਵੀ ਨਹੀਂ ਹੁੰਦਾ ਬੇਟਾ।
There must be a logical conclusion to whatever you do in life. और जे लॉजिकल नहीं है, ऑब्जेक्टिविटी नहीं है, तो फिर की आप हासिल कराएंगे? बिल्कुल बाबा जी, थैंक यू फॉर एवरीथिंग। बस हम सच्चा काम करना है बाकी की जिंदगी च। थैंक यू बाबा जी। दिस इज़ वेरी absurd एंड अनरियल। मैंने कभी एक्सपेक्ट भी नहीं करा था कि मेरा ऐसा होगा। बचपन से लेके आज तक द थॉट ऑफ गॉड इज ड्रिल डाउन ऑन अस कि भगवान ऐसा होगा या ऐसा होगा। बट आफ्टर दैट समटाइम्स थिंग्स हैपन इन आवर लाइफ वेयर इन माई मॉम ऑलवेज टेल्स मी दिस दैट गॉड शोज अस द पाथ दैट वी डोंट इवन नो वी रियली नीड टू गेट आउट ऑफ द प्रॉब्लम्स वी डोंट इवन नो वी एग्जिस्ट इन। तो उन प्रॉब्लम से निकालने के लिए बहुत बहुत थैंक यू। बस एक रिक्वेस्ट है कि मेरे परिवार पर, मेरे बहन पर थोड़ी इमेच्योर है, उस पर दया मेरे बना कर रखना। अब जी मेरा पहला क्वेश्चन ये है, इट्स सेड दैट व्हेन द स्टूडेंट इज रेडी द मास्टर अपीयर्स एंड दिस पाथ इज प्योरली इमोशनल एंड द लॉजिक बिहाइंड चूजिंग, लाइक आई कैनॉट चूज अ मास्टर। अब हमें कैसे पता चलेगा कि दिस इज द राइट पाथ एंड ये हमारे मास्टर हैं, एंड लाइक वो चीज़ हम कैसे डिसाइड कर सकते बेटा, हैं? जैसे मैंने पहले बेनती की ना, एक कंफर्ट लेवल चाहिए बेटा। अब हमने हर एक चीज को एक लॉजिकल पर्सपेक्टिव से लेना है, ठीक है? अब मैं जैसे भी जिस धर्म से ताल्लुक रखता हूं, मैं उसी नजरिए से देखूंगा। अब मेरा लक्ष्य क्या है? जिंदगी के अलग अलग वक्त में लक्ष्य अलग होगा। बच्चे थे कि अच्छे स्कूल में एडमिशन मिल जाए, अच्छे कॉलेज में एडमिशन मिल जाए, अच्छी नौकरी मिल जाए, तो वो लक्ष्य बदलते रहते हैं। कहीं ना कहीं जैसे जैसे मैच्योरिटी आती है तो मन में वो इच्छा उठती है कि असल में तो इंसान को शांति चाहिए, मन की शांति और सुख चाहिए। ये बाकी चीज़ें जो ढूंढ रहा है ना, वो तो सिर्फ एक जरिया है वो खुशी और शांति हासिल करने के लिए। फिर वो उस नजरिए से देखता है कि मेरे को मन की शांति कैसे मिलेगी। अब मैं सोचूं कि भाई दूसरे के साथ मेरे को मन की शांति मिलेगी, तो फिर तो मैं उसके ऊपर मोहताज हो गया ना। जब तक मेरा अपने ऊपर काबू नहीं है, मन की शांति तो मेरे अंदर से मिलेगी, किसी और के ऊपर से तो नहीं मिलेगी। सो पहले तो आई हैव टू कम टू टर्म्स विद माई सेल्फ। आई मस्ट अंडरस्टैंड माई सेल्फ। The moment I start understanding myself and how do I do that, वहां फिर रूहानियत आ जाती है कि मैं कैसे उस मुकाम पे पहुंचूं कि where I am at comfort with myself and I know what is my objective and how do I achieve that. उसके साथ जब आप उस अवस्था में आओगे अपने आप, अब मैं नहीं कहता हूं कि जो दूसरे करते हैं या कहते हैं उसमें कोई दिक्कत है, हर एक अपनी हो सकता है। मकसद ये है कि मालिक से रिश्ता जोड़ना। मकसद ये है कि अच्छे इंसान होके हर एक चीज जो मालिक ने बख्शी है उसकी कदर कर। अब आप कैसे करते हो वो काम, वो आपके ऊपर निर्भर है। यू कैन डू इट इन वन मैनर और इन अनदर मैनर। अब किसी को एजुकेशन चाहिए, गवर्नमेंट स्कूल है, प्राइवेट स्कूल है, मॉन्टेसरी है, ये है, मकसद तो एजुकेशन का है ना। तो यहां मकसद परमार्थ का है। How you go about it, that's up to you. And you should go about it where your comfort lies. तो दिल को अपने आप पता चल जाएगा कि यही सही है रास्ता। जिस मिलने से होए आनंद सो मेरा गुरुदेव। बाबा जी मेरा दूसरा सवाल ये है कि जो भी मेरा सवाल हो कभी भी मेरे को आंसर मिल जाए रास्ते में चलते चलते। बेटा नहीं, वो भी देखो, वो इंटेलेक्ट की बात आ गई। इंटेलेक्ट तो ऐसी है बेटा कि जितने आपके सवाल हैं, जितने जवाब मिलेंगे उतने सवाल और उठेंगे, ठीक है ना। द माइंड इज प्रोग्राम टू थिंक। वी नीड टू गो बियॉन्ड माइंड एंड माया। कंटेंटमेंट इज नॉट गोइंग टू कम फ्रॉम सेटिस्फैक्शन ऑफ योर डिजायर्स। कंटेंटमेंट इज गोइंग टू कम व्हेन यू हैव नो डिजायर, and that will only happen once you are able to relate to everything, once you are in terms with yourself and you understand what life is all about. बाबा जी भगवान से मेरा बहुत प्यार है, बस मुझे ये नहीं पता दैट द वे आई डू इट इज द राइट वे,
कि मैं चाहता हूँ कि जो भी मैं करूँ भगवान उस चीज़ को समझे। बेटा इन लव देयर इज नथिंग रॉन्ग एंड देयर इज नथिंग राइट। अच्छे इंसान बनो, बी अ गुड ह्यूमन बीइंग, रिस्पेक्ट योर पेरेंट्स एंड ट्राई एंड डू द राइट थिंग। थैंक यू बाबा जी। 35 ਸਾਲ ਹੋ ਗਏ ਬਾਬਾ ਜੀ ਬੱਚਿਆਂ ਦੀ ਜ਼ਿੰਮੇਵਾਰੀ ਸੰਭਾਲਦੇ ਨੇ। ਕਿਆ ਅਸੀਂ ਪਰਮਾਰਥ ਦੇ ਵਿੱਚ ਤਰੱਕੀ ਕਰ ਸਕਾਂਗੇ? ਬੇਟਾ ਜ਼ਿੰਮੇਵਾਰੀ ਤਾਂ ਕਦੇ ਮੁੱਕ ਨਹੀਂ ਸਕਦੀ, ਭਾਵੇਂ ਬੱਚਿਆਂ ਦੀ ਜ਼ਿੰਮੇਵਾਰੀ ਹੈ, ਭਾਵੇਂ ਪਰਿਵਾਰ ਦੀ ਹੈ, ਭਾਵੇਂ ਕੋਈ ਹੋਰ ਹੈ। ਜ਼ਿੰਦਗੀ ਦਿੱਤੀ ਇਹੀ ਹੈ, ਕਰਮਾਂ ਦਾ ਮਤਲਬ ਹੀ ਜ਼ਿੰਮੇਵਾਰੀ ਹੈ ਬੇਟਾ। ਜੋ ਵੀ ਆਪਾਂ ਕਰਮ ਕਰਦੇ ਹਾਂ ਹਰੇਕ ਦੇ ਨਾਲ ਕੋਈ ਨਾ ਕੋਈ ਜ਼ਿੰਮੇਵਾਰੀ ਜੁੜੀ ਹੋਈ ਹੈ। ਜਿੰਨਾ ਚਿਰ ਕਰਮ ਹੈ ਉਹਨਾਂ ਚਿਰ ਆਪਾਂ ਜ਼ਿੰਮੇਵਾਰੀਆਂ ਨਿਭਾ ਰਹੇ ਹਾਂ ਬੇਟਾ। ਔਰ ਸਾਡੇ ਵਾਸਤੇ ਤਾਂ ਹੈ ਨਹੀਂ ਕਿ ਆਪਾਂ ਕਰਮਾਂ ਨੂੰ ਖਤਮ ਕਰ ਸਕੀਏ। ਸੋ ਭਜਨ ਸਿਮਰਨ ਕਰਾਂਗੇ, ਉਹਦੀ ਬਖਸ਼ਿਸ਼ ਹੋਊਗੀ, ਅਸੀਂ ਉਸ ਲਾਇਕ ਬਣਾਂਗੇ, ਉਹ ਸਾਡੀ ਜ਼ਿੰਮੇਵਾਰੀ ਚੁੱਕੂਗਾ ਤਾਂ ਹੀ ਖਤਮ ਹੋਣਗੀਆਂ। ਸੋ ਆਪਾਂ ਆਪਣੇ ਵੱਲੋਂ ਕਸਰ ਨਹੀਂ ਛੱਡਣੀ, ਮਗਰ ਜੇ ਅਸੀਂ ਇਹ ਸੋਚੀਏ ਕਿ ਜੀ ਮੈਂ ਕਿਸ ਕਾਬਿਲ ਹਾਂ ਤਾਂ ਮੈਂ ਆਹ ਕਰ ਲੂੰਗਾ, ਤਾਂ ਮੈਂ ਆਹ ਕਰ ਲੂੰਗਾ, ਮੈਂ ਨਹੀਂ ਕੁਝ ਕਰ ਸਕਦਾ। ਭਜਨ ਸਿਮਰਨ ਕਰ ਸਕਦੇ, ਭਜਨ ਸਿਮਰਨ ਕਰੋ, ਬਖਸ਼ਿਸ਼ ਹੋਊਗੀ ਤਾਂ ਹੀ ਆਪਾਂ ਇਹ ਕਰ ਪਾਵਾਂਗੇ। ਬਹੁਤ ਬਹੁਤ ਧੰਨਵਾਦ ਬਾਬਾ ਜੀ ਇਹ ਗੋਲਡਨ ਚਾਂਸ ਦੇਣ ਲਈ। ਬਾਬਾ ਜੀ ਜਦੋਂ ਮੈਂ ਭਜਨ ਸਿਮਰਨ 'ਤੇ ਬੈਠਦਾ ਜੀ, ਕੋਸ਼ਿਸ਼ ਤਾਂ ਬਹੁਤ ਕਰਦਾ ਕਿ ਅੱਜ ਮੈਂ ਟਾਈਮ ਪੂਰਾ ਦੇ ਕੇ ਉੱਠੂੰਗਾ, ਪਰ ਜਿੰਨਾ ਟਾਈਮ ਵੀ ਬੈਠਦਾ ਮਨ ਨਾਲ ਲੜਾਈ ਰਹਿੰਦੀ ਹੈ, ਕੀ ਕਰਾਂ। ਬੇਟਾ ਜਦੋਂ ਇਨਸਾਨ ਨਾ ਕੋਸ਼ਿਸ਼ ਵੀ ਜ਼ਿਆਦਾ ਕਰਦਾ ਤਾਂ ਵੀ ਨਹੀਂ ਹੁੰਦਾ ਕੁਛ। ਦੇਖੋ ਆਪਣਾ ਕੀ ਕੰਮ ਹੈਗਾ, ਆਪਾਂ ਆਰਾਮ ਨਾਲ ਬਹਿ ਕੇ ਆਪਣਾ ਸਿਮਰਨ ਸ਼ੁਰੂ ਕਰ ਦੇਣਾ ਔਰ ਜਾਣ ਦੇਣਾ। ਅਸੀਂ ਸੋਚਦੇ ਹਾਂ ਪਤਾ ਨਹੀਂ ਕਿੱਥੇ ਪਹੁੰਚਣਾ ਹੈ, ਕੀ ਹੋਣਾ ਚਾਹੀਦਾ। ਕੁਛ ਨਹੀਂ ਹੋਣਾ ਚਾਹੀਦਾ, ਕਿਤੇ ਨਹੀਂ ਆਪਾਂ ਜਾਣਾ। ਆਪਾਂ ਤਾਂ ਹੁਕਮ ਦੀ ਪਾਲਣਾ ਕਰਨੀ, ਔਰ ਹੁਕਮ ਇਹ ਹੈ, ਹੁਕਮ ਮੰਨੀਏ ਪਾਈਏ ਕਿ ਸਿਮਰਨ ਕਰੋ ਤੁਸੀਂ ਆਪਣਾ, ਬਸ ਕਰੀ ਚੱਲੋ, ਕਿਤੇ ਨਹੀਂ ਜਾਣਾ। ਅਸੀਂ ਕਿਉਂਕਿ ਉਮੀਦ ਰੱਖ ਲਈ ਕਿ ਮੈਂ ਉਸ ਮੰਜ਼ਿਲ ਤੇ ਪਹੁੰਚ ਜਾ, ਆਹ ਦਿਖਾਈ ਦੇਵੇ, ਉਹ ਹੋ ਜੇ, ਕੀ ਲੈਣਾ ਆਪਾਂ ਇਹਨਾਂ ਚੀਜ਼ਾਂ ਤੋਂ। ਜੇ ਆਪਾਂ ਹੁਕਮ ਵਿੱਚ ਰਵਾਂਗੇ ਉਹ ਜ਼ਿੰਮੇਵਾਰੀ ਚੁੱਕੂਗਾ, ਸਾਰਾ ਕੁਝ ਮਿਲੂਗਾ। ਅਸੀਂ ਸੋਚਦੇ ਹਾਂ ਕਿ ਅਸੀਂ ਕਿਤੇ ਪਹੁੰਚਾਂਗੇ, ਸਾਡੇ 'ਚ ਤਾਂ ਤਾਕਤ ਹੀ ਹੈ ਨਹੀਂ ਬੇਟਾ, ਕਿੱਥੇ ਪਹੁੰਚਾਂਗੇ ਆਪਾਂ। ਬਾਬਾ ਜੀ ਜਦੋਂ ਮੈਂ ਧੁਨ ਸੁਣਨ ਦੀ ਕੋਸ਼ਿਸ਼ ਕਰਦਾ ਲੱਤਾਂ ਬਹੁਤ ਕੰਬਦੀਆਂ ਜੀ, ਪਿੱਲੋ ਦਾ ਸਹਾਰਾ ਲੈ ਸਕਦਾ ਜੀ। ਹਾਂ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਬਾਬਾ ਜੀ ਭੁੱਲਣਹਾਰਾਂ ਬਖਸ਼ ਲਓ, ਬਖਸ਼ ਲਓ। ਬਾਬਾ ਜੀ ਮੇਰੀ ਬੇਨਤੀ ਹੈ, ਇਹ ਰੂਹ ਬਹੁਤ ਤੜਫੀ ਪਈ ਹੈ, ਹਰ ਪਲ ਹਰ ਸਵਾਸ ਨਾਲ ਤੁਹਾਡੇ ਅੰਦਰੋਂ ਦਰਸ਼ਨ ਚਾਹੀਦੇ ਨੇ ਮਾਲਕਾ, ਦੱਸੋ ਕੀ ਕਰਾਂ। ਭਜਨ ਸਿਮਰਨ। ਬਾਬਾ ਜੀ ਧਿਆਨ ਨਹੀਂ ਲੱਗਦਾ। ਨਹੀਂ ਬੇਟਾ ਧਿਆਨ ਆਪਾਂ ਕਿਹੜਾ ਧਿਆਨ ਲਗਾਉਣਾ ਬੇਟਾ, ਆਪਾਂ ਆਪਣੇ ਵੱਲੋਂ ਜੋ ਸਾਨੂੰ ਕਿਹਾ ਗਿਆ ਉਹਨੂੰ ਪੂਰਾ ਕਰੀ। ਜੋ ਸਾਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਅਸੀਂ ਆਪਣੀ ਜ਼ਿੰਮੇਵਾਰੀ ਪੂਰੀ ਕਰਨੀ ਹੈਗੀ ਹੈ। ਮਾਲਿਕ ਨੇ ਇਹ ਤਾਂ ਨਹੀਂ ਕਿਹਾ ਕਿ ਤੁਸੀਂ ਜੀ ਇਸ ਮੁਕਾਮ ਤੇ ਪਹੁੰਚੋ ਜਾਂ ਐ, ਉਹਨਾਂ ਨੇ ਕਿਹਾ ਮਨ ਲੱਗੇ ਜਾਂ ਨਾ ਲੱਗੇ ਤੁਸੀਂ ਬੈਠੋ। ਜੇ ਆਪਾਂ ਰੋਜ਼ ਬੈਠਾਂਗੇ, ਵਕਤ ਦੇਵਾਂਗੇ, ਸਾਰਾ ਕੁਝ ਆਪਣੇ ਆਪ ਹੋਊਗਾ, ਮਗਰ ਆਪਾਂ ਵਕਤ ਤਾਂ ਪੂਰਾ ਕਰੀਏ ਨਾ। ਠੀਕ ਹੈ ਬਾਬਾ ਜੀ, ਅਗਲੀ ਬੇਨਤੀ ਹੈ, ਜੋ ਤੁਸੀਂ ਗ੍ਰਸਤ ਵਿੱਚ ਬੱਚੇ ਦਿੱਤੇ ਨੇ ਉਹਨਾਂ ਨੂੰ ਆਪਣੇ ਚਰਨਾਂ ਨਾਲ ਹਮੇਸ਼ਾ ਜੋੜ ਕੇ ਰੱਖਣਾ, ਉਹਨਾਂ ਤੇ ਦਇਆ ਮਿਹਰ ਬਣਾ ਕੇ ਰੱਖਣਾ, ਸਤਸੰਗ ਸਿਮਰਨ ਨਾਲ ਹਮੇਸ਼ਾ ਜੋੜ ਕੇ ਰੱਖਣਾ ਮਾਲਕਾ। ਰਾਧਾਸ। ਬਾਬਾ ਜੀ ਸ਼ੁਕਰੀਆ ਸ਼ੁਕਰੀਆ ਸ਼ੁਕਰੀਆ। ਬਾਬਾ ਜੀ ਸਤਸੰਗ ਵਿੱਚ ਸੁਣਿਆ, ਡਿਊਟੀ ਸਮਝ ਕੇ ਬੈਠੋ, 1 ਮਿੰਟ ਬੈਠੋ, 2 ਮਿੰਟ ਬੈਠੇ। ਬਾਬਾ ਜੀ ਰੋਜ਼ ਸਵੇਰੇ ਸ਼ਾਮ ਬੈਠਦਾ, ਪਰ ਕੁਛ ਟਾਈਮ ਬਾਅਦ ਮੇਰੇ ਕੋਲ ਜਿੱਦਾਂ ਮਟੀਰੀਅਲ ਨਹੀਂ ਹੋ ਜਾਂਦਾ, ਉਹ ਖਤਮ ਹੋ ਜਾਂਦਾ ਕਿ ਮੈਂ ਹੁਣ ਕਿਸ ਫਾਇਦੇ ਲਈ ਬੈਠਾ, ਮੈਨੂੰ ਹੁਣ ਇਹ ਬੈਠਣ ਦਾ ਕੀ ਫਾਇਦਾ। ਅਤੇ ਬਾਬਾ ਜੀ ਮੈਨੂੰ ਕੀ ਕਰਨਾ ਚਾਹੀਦਾ, ਕਿ ਮਤਲਬ ਮੈਨੂੰ ਜਾਂ ਫਾਇਦਾ ਨੁਕਸਾਨ ਤਾਂ ਮੈਨੂੰ ਨਹੀਂ ਚਾਹੀਦਾ, ਚਲੋ ਮੈਂ ਬੈਠਾ ਅਤੇ ਮੈਂ ਕੀ ਕਰਨ ਲਈ ਬੈਠਾ, ਮੈਨੂੰ ਕੀ ਅਹਿਸਾਸ ਹੋਣਾ ਚਾਹੀਦਾ ਉਸ ਟਾਈਮ ਵੀ ਮੈਂ ਇੱਥੇ ਬੈਠਣਾ ਹੀ ਬੈਠਣਾ ਹੈ। ਬੇਟਾ ਦੇਖੋ ਜਿੰਨਾ ਚਿਰ ਆਪਾਂ ਗਿਣਤੀ 'ਚ ਰਵਾਂਗੇ ਨਾ, ਗਿਣਤੀ ਵਿੱਚ ਸਾਨੂੰ ਆਪਣੀ ਕਰਨੀ ਦਾ ਹਿਸਾਬ ਕਿਤਾਬ ਮਿਲੂਗਾ। ਸਾਡੀ ਕਰਨੀ ਕਦੇ ਹੋ ਨਹੀਂ ਸਕਦੀ। ਆਪਾਂ ਬਹਿਣਾ ਹੁਕਮ ਮੰਨ ਕੇ ਕਿ ਮਹਾਰਾਜ ਜੀ ਦਾ ਹੁਕਮ ਸੀ, ਆਪਾਂ ਬਹਿਣਾ। ਆਪਾਂ ਬਵਾਂਗੇ, ਉਹ ਜ਼ਿੰਮੇਵਾਰੀ ਚੁੱਕਣਗੇ, ਸਾਰਾ ਕੁਝ ਹੋਊਗਾ। ਤੇ ਜੇ ਗਿਣਤੀ ਕਰਾਂਗੇ ਬੇਟਾ, ਗਿਣਤੀ ਵਿੱਚ ਕੁਛ ਨਹੀਂ ਮਿਲਣ ਲੱਗਿਆ।
ਬਾਬਾ ਜੀ ਮੈਨੂੰ 3 ਤੋਂ 4 ਸਾਲ ਹੋ ਚੱਲੇ ਆ ਡੇਰੇ ਨਾਲ ਜੁੜਿਆ ਨੂੰ, ਤੇ ਹੁਣ ਮੈਨੂੰ ਕੋਈ ਵੀ ਸੰਗੀ ਮਿਲਦਾ ਹੈ ਤੇ ਕਹਿੰਦਾ ਵੀ ਨਾਮਦਾਨ ਦੀ ਬਖਸ਼ਿਸ਼ ਤੁਹਾਨੂੰ ਹੋ ਜਾਣੀ ਚਾਹੀਦੀ ਹੈ। ਪਰ ਸਤਸੰਗ ਵਿੱਚ ਸੁਣਿਆ ਕਿ ਪਹਿਲਾਂ ਆਪਣੇ ਦਿਲ ਦਾ ਭਾਂਡਾ ਉਹ ਸਾਫ਼ ਹੋਣਾ ਚਾਹੀਦਾ ਹੈ, ਪਰ ਮੈਨੂੰ ਹਜੇ ਤੱਕ ਇਦਾਂ ਲੱਗਦਾ ਕਿ ਮੈਂ ਯੋਗ ਨਹੀਂ ਆ ਜਾਂ ਕੁਝ ਵੀ ਆ। ਮੈਨੂੰ ਯੋਗ ਯੋਗ ਬਣਾਂਗੇ ਕਿਵੇਂ? ਜੇ ਮੈਂ ਕਹਾਂ ਕਿ ਪਹਿਲਾਂ ਮੈਂ ਠੀਕ ਹੋ ਜਾ ਫਿਰ ਮੈਂ ਡਾਕਟਰ ਕੋਲੇ ਜਾਵਾਂਗਾ, ਫਿਰ ਡਾਕਟਰ ਦੀ ਕਾਹਦੀ ਲੋੜ ਹੈ ਬੇਟਾ? ਭਜਨ ਸਿਮਰਨ ਕਰਾਂਗੇ ਤਾਂ ਭਾਂਡਾ ਸਾਫ਼ ਹੋਊਗਾ। ਅਸੀਂ ਕਹਿੰਦੇ ਹਾਂ ਜੀ ਭਾਂਡਾ ਪਹਿਲਾਂ ਸਾਫ਼ ਕਰ ਲਈਏ ਤੇ ਫਿਰ ਤਾਂ ਭਜਨ ਸਿਮਰਨ ਦੀ ਲੋੜ ਹੀ ਨਹੀਂ, ਫਿਰ ਕਾਹਦੀ ਲੋੜ ਹੈ? ਭਾਂਡਾ ਸਾਫ਼ ਕਰਨ ਲਈ ਭਜਨ ਸਿਮਰਨ ਜ਼ਰੂਰੀ ਹੈ। ਭਾਂਡਾ ਸਾਫ਼ ਕਰਨ ਲਈ ਕੀ ਕਰਨਾ ਚਾਹੀਦਾ? ਸ਼ਬਦ ਕਰਮ ਕੀ ਰੇਖ ਘਟਾਏ। ਬਾਬਾ ਜੀ ਕੋਈ ਵੀ ਜਿਸ ਚੀਜ਼ ਨੂੰ ਆਪਾਂ ਦਿਲੋਂ ਚਾਹੁੰਦੇ ਆ ਉਹਨੂੰ ਪਾਉਣ ਲਈ ਸਾਨੂੰ ਕੀ ਕਰਨਾ ਚਾਹੀਦਾ? ਤਿਆਗ ਦੇਣੀ ਚਾਹੀਦੀ ਹੈ। ਕੋਈ ਵੀ ਚੀਜ਼ ਬੇਟਾ ਜੇ ਤੁਸੀਂ ਉਹਨੂੰ ਆਪਣੇ ਜ਼ਿੰਦਗੀ ਵਿੱਚ ਜ਼ਿਆਦਾ ਜ਼ਰੂਰੀ ਮੰਨ ਲਓਗੇ ਨਾ ਫਿਰ ਨਹੀਂ ਕਦਰ ਪੈਂਦੀ ਕਦੇ। ਜ਼ਰੂਰੀ ਸਿਰਫ ਇੱਕ ਮਾਲਿਕ ਹੈ ਬੇਟਾ, ਹੋਰ ਕੋਈ ਚੀਜ਼। ਬਾਬਾ ਜੀ ਕਈ ਵਾਰ ਕੋਈ ਕੰਮ ਕਰਦਾ ਹੈ ਤੇ ਮੇਰੇ ਕੋਲ ਗਲਤੀ ਹੋ ਜਾਂਦੀ ਹੈ, ਪਰ ਮੈਨੂੰ ਉਸ ਗਲਤੀ ਦਾ ਪਤਾ ਵੀ ਹੁੰਦਾ ਮੇਰੇ ਕੋਲ ਗਲਤੀ ਹੋ ਰਹੀ ਹੈ, ਪਰ ਫਿਰ ਮੈਂ ਉਸ ਚੀਜ਼ ਨੂੰ ਕਰੀ ਜਾਂਦਾ। ਪਰ ਮੈਂ ਬੇਟਾ ਫਿਰ ਬੋਝ ਫਿਰ ਆਪਾਂ ਨੂੰ ਚੁੱਕਣਾ ਪਊਗਾ, ਕਿਸੇ ਹੋਰ ਨੇ ਤਾਂ ਨਹੀਂ ਚੁੱਕਣਾ। ਇਹ ਕਰਮਾਂ ਦਾ ਜਿਹੜਾ ਕਾਨੂੰਨ ਹੈ ਨਾ ਬੜਾ ਅਟੱਲ ਹੈ। ਇਹ ਕੋਈ ਨਹੀਂ, ਮਾਂ-ਬਾਪ ਕਰਮ ਤੁਹਾਡੇ ਲੈ ਨਹੀਂ ਸਕਦੇ, ਨਾ ਤੁਹਾਨੂੰ ਦੇ ਸਕਦੇ ਹੈ, ਕੋਈ ਨਹੀਂ ਕਰਮ, ਬਾਬਾ ਵੀ ਨਹੀਂ ਤੁਹਾਡੇ ਕਰਮ ਚੁੱਕ ਸਕਦਾ। ਇਹ ਹਰੇਕ ਨੂੰ ਚੁੱਕਣਾ ਪਊ, ਹਰੇਕ ਨੂੰ ਹਿਸਾਬ ਕਿਤਾਬ ਦੇਣਾ ਪਊ। ਹੁਣ ਮੈਨੂੰ ਸਿਆਣਾ ਕੌਣ ਕਹੂਗਾ ਜੇ ਮੈਂ ਆਪਣੇ ਉੱਤੇ ਬੋਝ ਪਾਈ ਜਾਵਾਂ ਬੇਟਾ? ਮੈਂ ਤਾਂ ਦਬ ਜੂੰਗਾ ਨੀਚੇ, ਫਿਰ ਕੀ ਫਾਇਦਾ ਹੋਇਆ ਜ਼ਿੰਦਗੀ ਦਾ ਬੇਟਾ? ਪਰ ਉਹ ਗਲਤੀ ਬਾਅਦ ਚ ਸੁਧਾਰੀ ਜਾਂਦੀ ਮੇਰੇ ਕੋਲ, ਉਹ ਦੁਬਾਰਾ ਨਹੀਂ ਹੁੰਦੀ। ਨਹੀਂ ਬੇਟਾ, ਹੁਣ ਮੈਂ ਜ਼ੁਬਾਨ ਦੇ ਨਾਲ ਕਿਸੇ ਨੂੰ ਬੁਰਾ ਭਲਾ ਕਹਿ ਦਿਆਂ, ਗਾਲਾਂ ਗੂਲਾਂ ਕੱਢ ਦਿਆਂ, ਠੀਕ ਹੈ, ਘੰਟੇ ਬਾਅਦ ਮੈਂ ਜਾ ਕੇ ਮਾਫੀ ਮੰਗ ਲਾਂ, ਕੱਲ ਨੂੰ ਮੈਂ ਫੇਰ ਕਰ ਲਾਂ, ਤੇ ਕਾਹਦੀ ਮਾਫੀ ਹੋਈ ਫਿਰ ਬੇਟਾ? ਜੇ ਮੈਂ ਸਿੱਖਿਆ ਹੀ ਨਹੀਂ ਤੇ ਫਿਰ ਕਾਹਦੀ ਮਾਫੀ ਹੋਈ? ਬਾਬਾ ਜੀ ਗਲਤੀ ਤੋਂ ਜ਼ਰੂਰ ਸਿੱਖਦਾ ਮੈਂ। ਨਹੀਂ, ਜੇ ਸਿੱਖਦੇ ਹੋ ਤਾਂ ਠੀਕ ਹੈਗਾ, ਮਗਰ ਗਲਤੀ ਕਰਨੀ ਕਿਉਂ ਹੈ? ਸੋਚ ਸਮਝ ਕੇ ਕਦਮ ਚੁੱਕੀਏ। ਬਾਬਾ ਜੀ ਸੁਜੈਸ਼ਨ ਹੀ ਕਈ ਵਾਰ ਉਸ ਤਰ੍ਹਾਂ ਦੀ ਬਣ ਜਾਂਦੀ ਹੈ। ਨਹੀਂ, ਇਹੋ ਜਿਹੀ ਕਾਹਦੀ ਹੈ ਬੇਟਾ? ਆਪਾਂ ਦੇਖੋ, ਕੋਈ ਬੱਚਾ ਹੋਵੇ ਤਾਂ ਮੈਂ ਚਲੋ ਫਿਰ ਵੀ ਮੰਨ ਲਵਾਂ। ਆਪਾਂ ਜੇ ਪੜ੍ਹੇ ਲਿਖੇ हैं, ਆਪਾਂ ਕਿਸੇ ਅਵਸਥਾ ਤੇ ਮੁਕਾਮ ਤੇ ਪਹੁੰਚ ਗਏ हैं ਤਾਂ ਸੋਚ ਸਮਝ ਕੇ ਕਦਮ ਚੁੱਕੀਏ। ਜ਼ਰੂਰੀ ਤਾਂ ਨਹੀਂ ਕਿ ਗਲਤੀ ਕਰਕੇ ਸਿੱਖਣਾ ਬੇਟਾ। ਨਾਮਦਾਨ ਦੀ ਬਖਸ਼ਿਸ਼ ਕਰਨਾ ਬਾਬਾ ਜੀ, ਮੇਰੇ ਪਰ ਹੱਥ ਬਣਾਈ ਰੱਖਣਾ। ਬਾਬਾ ਜੀ ਇੱਕ ਹਿਊਮਨ ਇਮੋਸ਼ਨ ਆਫ ਫੀਅਰ ਆ, ਉਹਨੂੰ ਅਸੀਂ ਕਿਵੇਂ ਓਵਰਕਮ ਕਰ ਸਕਦੇ ਹਾਂ? ਬੇਟਾ ਦੇਖੋ, ਇਹ ਸਭ ਤੋਂ ਵੱਡੀ ਤਾਕਤ ਹੈ ਮਨ ਦੀ। ਮਨ ਕੁਛ ਨਹੀਂ ਕਰ ਸਕਦਾ। ਮਨ ਅਲੱਗ-ਅਲੱਗ ਪ੍ਰਭਾਵ ਤੁਹਾਡੇ ਅੱਗੇ ਰੱਖ ਕੇ ਤੁਹਾਨੂੰ ਆਪਣੇ ਦਾਇਰੇ 'ਚ ਲਿਆਉਂਦਾ ਹੈ ਜਦੋਂ ਤੁਸੀਂ ਡਰ ਜਾਂਦੇ ਹੋ। ਹੁਣ ਆਪਾਂ ਕਾਹਨੂੰ ਡਰਨਾ? ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ। ਫਿਕਰ ਉਸ ਚੀਜ਼ ਦਾ ਕਰੀਏ ਜਿਹੜਾ ਆਪਾਂ ਸੋਚੀਏ ਕਿ ਮਾਲਕ ਦੇ ਹੁਕਮ ਤੋਂ ਬਗੈਰ ਹੋ ਰਿਹਾ। ਜੇ ਉਹਦੇ ਹੁਕਮ ਦੇ ਨਾਲ ਹੋ ਰਿਹਾ ਤਾਂ ਸਾਨੂੰ ਕਾਹਦੇ ਵਾਸਤੇ ਡਰ ਹੈ? ਸੋ ਬੇਟਾ, ਇਹ ਸਾਡੀ ਅਗਿਆਨਤਾ ਹੈ। ਜਦੋਂ ਆਪਾਂ ਜਾਗਰਿਤ ਅਵਸਥਾ ਵਿੱਚ ਆਵਾਂਗੇ, ਸਾਨੂੰ ਸਾਰੀ ਚੀਜ਼ ਦੀ ਪਹਿਚਾਣ ਹੋਊਗੀ, ਫਿਰ ਡਰ ਖਤਮ ਹੋ ਜਾਣਗੇ ਆਪਣੇ। ਬਾਬਾ ਜੀ ਮੇਰਾ ਹੋਰ ਕੋਈ ਕੁਐਸਚਨ ਨਹੀਂ ਆ, ਬਸ ਕੁਝ ਰਿਕੁਐਸਟ ਨੇ। ਇੱਕ ਤਾਂ ਬਾਬਾ ਜੀ ਮੇਰੇ ਹੁਣੀ ਪੇਪਰ ਹੋ ਕੇ ਹਟੇ ਨੇ, ਪਲੀਜ਼ ਕਿਰਪਾ ਕਰਿਓ ਕਿ ਮੇਰੇ ਵਧੀਆ ਨੰਬਰ ਆ ਜਾਣ। ਮੇਰੇ ਭਰਾ ਨੂੰ ਸੁਮਤ ਬਖਸ਼ਿਓ ਤੇ ਨਾਮਦਾਨ ਦੀ ਬਖਸ਼ਿਸ਼ ਕਰਿਓ। ਬਾਬਾ ਜੀ ਤੁਸੀਂ ਨਾਮਦਾਨ ਦੀ ਬਖਸ਼ਿਸ਼ ਕੀਤੀ। ਫੌਜ ਵਿੱਚ ਰਹਿ ਕੇ ਮੈਂ ਉਹਦਾ ਪੂਰਾ ਰੂਲ ਰੈਗੂਲੇਸ਼ਨ ਤੇ ਨਹੀਂ ਚੱਲ ਪਾਇਆ। ਹੁਣ ਮੈਂ ਪੈਨਸ਼ਨ ਆ ਗਿਆ ਤੇ ਆਉਂਦਿਆਂ ਹੀ ਮੈਂ ਤੁਹਾਡੀ ਸੇਵਾ 'ਚ ਆ ਗਿਆ ਜੀ। ਤੇ ਭਜਨ ਸਿਮਰਨ ਦੀ ਕਿਰਪਾ ਰੱਖਿਓ ਜੀ ਤੇ ਮੇਰਾ ਰੱਖਿਓ ਜੀ। ਜੋ ਹੋ ਗਿਆ ਨਾ ਹੋ ਗਿਆ, ਉਹਨੂੰ ਨਾ ਬਸ ਇੰਨਾ ਯਾਦ ਰੱਖੋ ਕਿ ਆਪਾਂ ਉਹੋ ਜਿਹੀਆਂ ਗਲਤੀਆਂ ਨਾ ਕਰੀਏ ਦੁਬਾਰਾ। ਮਗਰ ਸਾਰੀ ਉਮਰ ਉਹਨੂੰ ਫੜ ਕੇ ਬੈਠੇ ਰਹੀਏ, ਸਾਨੂੰ ਸਿਆਣਾ ਨਹੀਂ ਕਹੂਗਾ।
ਹੁਣ ਦੇਖੋ ਮੈਂ ਅੱਜ ਤੋਂ ਕੀ ਕਰਨਾ ਹੈਗਾ। ਜੇ ਅੱਜ ਤੋਂ ਵੀ ਆਪਾਂ ਪੂਰੇ ਸੱਚੇ ਦਿਲ ਦੇ ਨਾਲ ਲੱਗਾਂਗੇ ਨਾ, ਮਾਲਿਕ ਨੇ ਸਾਰਾ ਕੁਝ ਪੂਰਾ ਕਰ ਦੇਣਾ। जी बाबा जी, कृपा रखियो बाबा जी, कृपा रखियो। बाबा जी जब मैं भजन सिमरन पे बैठता हूँ तो कई बार यहाँ पे दर्द होना शुरू हो जाता है। और बाबा जी जैसे मैंने कई सत्संगों में भी सुना है कि जब हम सिमरन शुरू करते हैं तो ध्यान यहाँ टिकाकर सिमरन शुरू करना चाहिए। और कई बार ये भी सुना है कि जो 5 नाम दिए होते हैं उन पे ध्यान लगाना चाहिए, तो कंफ्यूजन रहती है। थोड़ा इसके बारे में बताएं। आप ये सोचें बेटा कि जब आप सिमरन कर रहे हैं ना, हर एक लफ्ज़ को आप यहाँ रख रहे हैं, ठीक है ना। और बेटा जब ये जो भजन सिमरन का ताल्लुक है वो हमारी आत्मा के साथ है। ये जो दुख दर्द है ये इनका ताल्लुक आपके जिस्म के साथ है। सिर्फ क्योंकि हमें आदत नहीं होती बैठने की इसलिए थोड़ा सा जिस्म रिएक्ट करता है, मगर भजन सिमरन के साथ कोई दिक्कत नहीं आएगी। और बाबा जी मुझे ना ज़िंदगी में कुछ नहीं चाहिए, बस मैं सिर्फ ये चाहता हूँ कि आगे सिर्फ ज़िंदगी में कभी ऐसा टाइम ना आए कि मुझसे सेवा सिमरन और सत्संग से दूर हो जाऊँ। बस अगर जो चीज़ सच्चे दिल से चाहोगे ना ज़रूर पूरी होगी बेटा। बाबा जी भजन सिमरन में क्या फ़र्क है? बेटा सिमरन शुरुआत है, बाकी है तो सब कुछ है ही भजन बेटा। शब्द को सुनना, शब्द के साथ जुड़ना। बाबा जी हमें सेवा करने से क्या क्या मिलता है बाबा जी? नहीं बेटा देखो, जिंदगी में ना इंसान जब से आया है ये लेता ही रहा है। सेवा के साथ हम देना चाहते हैं बेटा, क्योंकि अगर देंगे अपने आप को हल्का महसूस करोगे, जब लोगे तो उसके साथ बोझ बढ़ेगा। बाबा जी मेरे को एक सत्संगी भाई मिला था तो उसने आपका 5 नाम मेरे को बता दी बाबा जी, तो उसका मुझे क्या परिणाम मिलेगा बाबा जी? नहीं बेटा ऐसे कोई बताने के साथ कुछ नहीं होता बेटा। ताकत लफ्ज़ों में नहीं होती, ताकत देने वाले में होती है। अब ये तो कोई भी हमें बता सकता है। स्वामी बाबा जी मेहर बनाए रखना बाबा जी। शुक्र है बाबा जी आपने मेरे को मौका दिया इस क्वेश्चन आंसर का। बाबा जी मैं जब भजन सिमरन पे बैठती हूँ तो मेरा मन नहीं लगता, और थोड़ी देर बैठती हूँ तो फिर मन सब भटक जाता है। बेटा ये सबकी अवस्था है, ठीक है ना। अब भजन सिमरन दिया ही इसीलिए गया है कि हम मन के ऊपर काबू करें। अब ये तो वही बात हो गई ना, कोई कहता है कि जी जब मैं ठीक हो जाऊंगा तब मैं डॉक्टर के पास जाऊंगा। हाँ जी, बीमारी है तब डॉक्टर के पास जाता है ना। तो हमें इन चीज़ों का सामना करना है, इसीलिए भजन सिमरन करना है। भजन सिमरन करेंगी तो मन काबू में आएगा। शरीर बहुत भारी सा हो जाता है और यहाँ पे जोर पड़ता है बहुत ज्यादा। नहीं वो तो अगर हम जोर लगाएंगे तब होगा, अगर आप आराम से बैठेंगी नहीं होगा बेटा। तो बड़ी आराम से बैठ के सिमरन शुरू करें और अपने ध्यान को उसके साथ जाने दें। अच्छा बाबा जी दया बख्शना में भजन सिमरन। ਬਾਬਾ ਜੀ ਜਿੱਦਾਂ ਆਪਾਂ ਕਿਸੇ ਨਾਲ ਮਤਲਬ ਪਿਆਰ ਕਰਦੇ ਆ ਅੱਗੋਂ ਉਹਨਾਂ ਵੱਲੋਂ ਉਦਾਂ ਦਾ ਪਿਆਰ ਨਹੀਂ ਮਿਲਦਾ, ਮਤਲਬ ਫਿਰ ਮਤਲਬ ਕੀ ਕਰਨਾ ਚਾਹੀਦਾ ਜੀ? ਤਾਂ ਉਹਨਾਂ ਨੂੰ ਮਤਲਬ ਉਹਨਾਂ ਨੂੰ ਨਾਲ ਲੈ ਕੇ ਚੱਲਣਾ ਪੈਂਦਾ ਜੀ, ਫਿਰ ਵੀ ਸਰਦਾ ਨਹੀਂ ਜੀ ਉਹਨਾਂ ਨੂੰ। बेटा दुख तकलीफ ना साडी चाहत तो शुरू होती है। ਆਪਾਂ ਜ਼ਿੰਦਗੀ ਵਿੱਚ ਇੰਨਾ ਕੁਝ ਚਾਹੁੰਦੇ ਹਾਂ ਉਹ ਕਦੇ 100% ਮਿਲ ਨਹੀਂ ਸਕਦਾ, ਔਰ ਜਦੋਂ ਸਾਨੂੰ ਨਹੀਂ ਮਿਲਦਾ ਇਸ ਕਰਕੇ ਦੁੱਖ ਤਕਲੀਫ ਹੁੰਦੀ ਹੈ। ਜੇ ਆਪਾਂ ਆਪਣੀ ਜ਼ਿੰਮੇਵਾਰੀ ਪੂਰੀ ਕਰੀਏ ਕੁਛ ਨਾ ਚਾਹੀਏ, ਮਨ 'ਚ ਇਹੀ ਚੀਜ਼ ਧਿਆਨ 'ਚ ਰੱਖੋ ਕਿ ਮੈਂ ਆਪਣੀ ਜ਼ਿੰਮੇਵਾਰੀ ਨਿਭਾਣੀ ਹੈ, ਠੀਕ ਹੈ ਨਾ। ਆਪਣੇ ਆਪ ਹਲਕਾਪਨ ਮਹਿਸੂਸ ਹੋਊਗਾ, ਹਰੇਕ ਚੀਜ਼ ਵਿੱਚੋਂ ਖੁਸ਼ੀ ਮਿਲੂਗੀ। ਸੋ ਅਸੀਂ ਆਪਣੇ ਆਪ ਨੂੰ ਨਾ ਆਪਣੀਆਂ ਉਮੀਦਾਂ ਦੇ ਨਾਲ ਜੋੜ ਲੈਂਦੇ ਹਾਂ। ਹੁਣ ਤੁਸੀਂ ਸੋਚਦੇ ਹੋ ਕਿ ਇੱਥੇ ਕੋਈ ਵੀ ਇਨਸਾਨ ਬੈਠਾ ਹੋਊਗਾ ਜਿਹਦਾ 100% ਸਾਰਾ ਕੁਝ ਉਹਦੇ ਮਨਮਰਜ਼ੀ ਚੱਲਦਾ ਬੇਟਾ, ਇਹ ਤਾਂ ਹੋਊਗਾ। ਆਪਣੇ ਆਪ ਨੂੰ ਇੰਨਾ ਤਾਕਤਵਰ ਬਣਾਓ ਕਿ ਅਸੀਂ ਉਮੀਦ ਨਾਲ ਨਹੀਂ ਜੋੜਨਾ, ਆਪਣੀ ਕਰਨੀ ਦੇ ਨਾਲ ਜੋੜਨਾ। ਬਾਬਾ ਜੀ ਤੁਹਾਡਾ ਹਮੇਸ਼ਾ ਸ਼ੁਕਰ ਕਰਦਾ ਰਹਾਂ ਜੀ, ਇਤਨੀ ਤਾਕਤ ਬਖਸ਼ੀ ਰਾਸ। बाबा जी हम बहुत लकी हैं कि हमें आपने यहाँ बात करने के लिए और इस सेवा के लिए बुलाया। आपका बहुत बहुत धन्यवाद। बाबा जी मेरा यही सवाल है कि मुझे नामधन नहीं मिला हुआ तो मैं ध्यान कैसे लगाऊं? बेटा चुपचाप बैठ के ना ख्याल यहाँ एकाग्र करने की कोशिश करें, आप प्रैक्टिस करें। जिनको मिला है वो उनसे कहाँ बैठा जाता है, सो बैठने की आदत डालनी। ठीक है। एक बाबा जी
हम जिस पर भी सबसे ज़्यादा बिलीव करते हैं वही हमारा बिलीव क्यों तोड़ देता है? नहीं बेटा, ऐसी बात नहीं होती है। अब हमें तो मालूम ही नहीं है बेटा किसी की क्या मजबूरी है, वो क्या करता है, क्यों करता है। अब जब तक आप किसी की ज़िंदगी नहीं देखते पूरी, सब जब से जन्म लिया है तो हम क्या मालूम बेटा क्यों उसने क्यों कोई चीज़ की। तो ऐसे परखों में किसी को मत डालें। अपनी तरफ से आप अपनी जिम्मेवारी निभाएं, विश्वास रखें। अगर विश्वास होगा अपने आप वो उस विश्वास में रहने की कोशिश में लगेंगे। बाबा जी नामदान दी बख्शिश करियो। राधा स्वामी बाबा जी सच्चा प्रेम, प्यार और तड़प लगन कैसे? बेटा जिंदगी में ना सब कुछ जरूरत के साथ जुड़ा हुआ है। हाँ, जब हमें किसी चीज की जरूरत पड़ती है तभी तो हम कोशिश करते हैं उसके लिए। तो वैसे ही जैसे जैसे हमारे मन में वो चाहत उठेगी कि हमने जिंदगी से कुछ और भी हासिल करना है, ये जो कपड़े ले लिए या कमाई कर ली या कुछ और मिल गया, इनसे आगे बढ़ना है, तो जब वो ज़रूरत मन से उठेगी ना, तब मन ये मेहनत और कुर्बानी देने के लिए तैयार होगा। तो ये भी एक अवस्था है। अगर हम भजन सिमरन में लगेंगे, अपने आप अंदर से जागृता आएगी, वो ज़रूरत महसूस होगी, उसके साथ बेटा वो विरह उठती है, वो प्रेम उठता है। नामदान की बख्शिश करना।